बिस्मिल्लाहिर्रहमानिर्रहीम, अस्सलामुअलैकुम किसान भाइयों। मेरा नाम अबरार हैदर है और आप देख रहे हैं वन वीआर हैदर टीवी। किसान भाइयों, आज हमने आप सबको बुलाकर मीटिंग में ये साबित करना था कि हम राई सब का स्प्रे करवाने के बाद घोड़ा घास का रिजल्ट और आप सबके सामने ही उसका मुआयना किया जाएगा कि किन दोस्तों को अच्छा रिजल्ट मिला है और किन को कम आया है। आज की मीटिंग में और भी चीजें आपको दिखाई जाएंगी, जैसा कि खादों के बारे में इस्तेमाल और मुल्क की नामवर शख्सियत चौधरी बिलाल सरवर, जो थोड़ी देर बाद तशरीफ ला रहे हैं और मीटिंग का बाकायदा आगाज करेंगे। उससे पहले मैं आप दोस्तों को बताना चाहता हूं कि आपने अगर मेरे चैनल को सब्सक्राइब नहीं किया वन बी आर हैदर टीवी को, तो सब्सक्राइब करें, लाइक करें, ताकि जो फार्मर गैदरिंग वाली मीटिंग होती हैं या दवाइयों के अच्छे रिजल्ट के बारे में मालूमात होती हैं वो आप तक वक्तन फवक्तन पहुंच जाए। आज मुल्क के नामवर साइंसदान आ रहे हैं, जिनमें काबिल जिक्र नाम राणा मोहम्मद इकबाल साहब जो लाहौर से तशरीफ ला रहे हैं, और दूसरे हैं जंग से चौधरी बिलाल सरवर साहब, जो आज की मीटिंग में आपको ब्रीफ करेंगे कि धान की फसल पर आपने कौन कौन सी चीजें इस्तेमाल करवानी है और आपने फसल से बेहतरीन पैदावार किस तरह लेनी है। किसान भाइयों, जो मैंने पहले जिक्र किया है राइस ऑफ प्रोडक्ट का, वो जिक्र इस वजह से किया है क्योंकि आप दोस्तों को सबसे ज्यादा टेंशन उसी राइस ऑफ की है, क्योंकि वो घोड़ा घास को मारने वाली प्रोडक्ट है। अगर आपको उसका बेहतरीन रिजल्ट चाहिए तो आज की मीटिंग में आप बगौर और तफसील के साथ सुने, ताकि आपको उस चीज की समझ आ सके, उस प्रोडक्ट को किस तरह आपने इस्तेमाल करना है और उससे किस तरह फायदा उठाना है। तो थोड़ी देर बाद हम बिलाल साहब से आपकी मुलाकात करवाएंगे, आप वीडियो को एंड तक देखिएगा। अब मैं मदद करूंगा चौधरी बिलाल सरवर को, जो आपको राइस यानी कि धान की मुकम्मल मालूमात फराहम करेंगे कि आपने बिजाई किस तरह करनी है, आपने इसमें खादों का इस्तेमाल किस तरह करना है, ऊपर से जड़ी बूटियों के स्प्रे, मुख्तलिफ किस्म के स्प्रे और अद्वियात किस तरह इस्तेमाल करनी है, जहरों का इस्तेमाल किस तरह करना है, वो मुकम्मल मालूमात आपको फराहम करेंगे। आपने बगौर चुप होकर सिर्फ और सिर्फ मालूमात सुननी है, उसके बाद सवालात का सिलसिला भी जो है आपके साथ शुरू होगा, जिसमें आप मुख्तलिफ फसलों, जो भी फसलों के बारे में आप सवालात पूछना चाहेंगे, उनके जवाब वक्तन पर वक्तन आपको मिलेंगे। उससे पहले आपने सिर्फ और सिर्फ बिलाल साहब की बातें सुननी है और इन पर गौर करना है। तो मैं बिलाल आखिर मुल्क नामवर शख्सियत चौधरी बिलाल सरवर को मदऊ करूंगा कि वो अपने किसान भाइयों को आकर بسم الله الرحمن الرحيم واذكروا لي أذكركم واشكروا لي ولا تذكرون يا أيها الذين آمنوا استعينوا بالصبر والصلاة إن الله مع الصابرين ولا تقولوا لمن يقتل في سبيل الله أموات بل أحياء ولكن لا تشعرون ولنبلونكم بشيء من الخوف والجوع ونقص من الأموال وَنَقْصٍ مِّنَ الْأَمْوَالِ وَالْأَنفُسِ وَالثَّمَرَاتِ وَبَشِّرِ الصَّابِرِينَ
الذين إذا أصابتهم مصيبة قالوا إنا لله وإنا إليه راجعون أولئك عليهم صلوات من ربهم ورحمة وأولئك هم المهتدون صدق الله العظيم. بسم الله الرحمن الرحيم. تمام موجود ذمہ دار بھائیوں تحفظ کی جانب تو جلدی گہرائیوں تو خوش آمدید. اج دی اس میٹنگ دا مقصد گندم دی سوری دانج دی فصل دے بارے وچ گل بات کرنا ہے کہ اسی دانج دی اچھی پیداوار کس طرح لے سکدے ہیں اور اس اچھی پیداوار دے راستے وچ جڑی ہائر رکاوٹاں نے اور کیڑیاں نے اور ساڈے کول انہاں دے بہترین حل ਕਿਹੜੇ ਕਿਹੜੇ ਨੇ. ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਹੀ ਤੁਹਾਨੂੰ ਆਪਣੀ ਗੱਲਾਂ ਸੁਣਾਵਾਂ ਕਿ ਤੁਸੀਂ ਵੀ ਗੱਲਾਂ ਕਰੋ ਯਾਨੀ ਕਿ ਸਾਡੀ ਆਈ ਟੀ ਮੀਟਿੰਗ ਦੋ ਤਰਫਾ ਹੋਵੇ ਜਾਂ ਤਰਫਾ ਨਾ ਹੋਵੇ. ਤਾਂ ਕਿ ਅੱਛੀ ਪੈਦਾਵਾਰ ਦੀ ਗੱਲ ਕਰੀਏ ਤੁਹਾਡੇ ਦੇ ਦੇ ਮੁਤਾਬਿਕ ਤਾਂ ਕਿ ਅੱਛੀ ਫਸਲ ਦੀ ਪੈਦਾਵਾਰ ਉਹਦੀ ਵਾਹ ਰੁਕਾਵਟਾਂ ਕਿਹੜੀ ਕਿਹੜੀਆਂ ਕਿਹੜੇ ਮਸਾਇਲ ਨੇ ਖੁਰਾਕ ਦੀ ਕਮੀ ਤੇ ਨਹੀਂ ਕਹਿ ਲਓ ਮਤਵਾਜ਼ਨ ਖੁਰਾਕ ਦੀ ਕਮੀ ਖੁਰਾਕ ਚਾਰ ਬੰਦਾ ਹੀ ਬੰਦਾ ਮਤਵਾਜ਼ਨ ਹੋਣੀ ਚਾਹੀਦੀ. ਇਸ ਤੋਂ ਇਲਾਵਾ ਖੁਰਾਕ ਤੋਂ ਇਲਾਵਾ ਜਿਹੜੀ ਜੜੀ ਬੂਟੀ ਹੋਰ ਜੀ ਹੋਰ ਜੀ ਮਤਵਾਜ਼ਨ ਖੁਰਾਕ ਜਿਹੜੀ ਬੋਲੀਆਂ ਔਰ ਬਿਮਾਰੀਆਂ. ਇਸ ਤਰ੍ਹਾਂ ਇੱਕ ਹੋਰ ਚੀਜ਼ ਜਿਹੜੀ ਹੈ ਜਿਹੜੀ ਕਿ ਫਸਲ ਦੀ ਬੁਨਿਆਦ ਹੈ ਜਿਹਨੂੰ ਅਸੀਂ ਬੀਜਾ ਜਾਂ ਪਨੀਰੀ ਕਹਿੰਦੇ ਹਾਂ ਇਹਦਾ ਵੀ ਅਹਿਮ ਕਿਰਦਾਰ ਹੈ ਅੱਛੀ ਪੈਦਾਵਾਰ. ਦੇਖੋ ਕੋਈ ਵੀ ਚੀਜ਼ ਹੈ ਕੋਈ ਇਮਾਰਤ ਹੈ ਕੋਈ ਫਸਲ ਹੈ ਇਸ ਵਕਤ ਤੱਕ ਉਹਦੀ ਬੁਨਿਆਦ ਅੱਛੀ ਨਹੀਂ ਹੋਏਗੀ. ਅਸੀਂ ਅੱਛੀ ਉਮੀਦ ਉਸ ਤੋਂ ਨਹੀਂ ਰੱਖ ਸਕਦੇ. ਇਸੇ ਤਰੀਕੇ ਨਾਲ ਦਾਣ ਦੀ ਪੈਦਾਵਾਰ ਦਾ ਬੀਜੇ ਦੇ ਨਾਲ ਉਹਦੀ ਸਿਹਤ ਦੇ ਨਾਲ ਬੜਾ ਗਹਿਰਾ ਤਾਲੁਕ ਹੈ. ਸਾਡੇ ਬਹੁਤ ਸਾਰੇ ਦੋਸਤ ਇਸ ਨੂੰ ਬਾਰੇ ਜਾਣਦੇ ਵੀ ਲੇਕਿਨ ਮੈਂ ਇਸ ਗੱਲ ਨੂੰ ਰਿਪੀਟ ਕਰਾਂਗਾ ਕਿ ਦਾਣ ਦੀ ਬੀਜੇ ਦੀ ਉਮਰ ਔਰ ਉਹਦੀ ਸਿਹਤ ਇਹ ਦੋ ਚੀਜ਼ਾਂ ਇਹਦਾ ਪੈਦਾਵਾਰ ਚ ਕਿਤਨਾ ਅਮਲ ਨਫਰ ਹੈ ਔਰ ਸਾਡੇ ਇਸ ਇਲਾਕੇ ਚ ਇਸ ਦੀ ਵਜ੍ਹਾ ਤੋਂ ਪੈਦਾਵਾਰ ਕਿੰਨੀ ਘੱਟ ਆ ਰਹੀ ਹੈ. ਦੋ ਸਾਡੇ ਜ਼ਿਮੀਦਾਰ ਮਾਸ਼ਾਅੱਲਾ ਇਸ ਚੀਜ਼ ਨੂੰ ਸਮਝ ਚੁੱਕੇ ਨੇ ਜਿਸ ਵਕਤ ਬੀਜਾ ਕੱਢਦੇ ਨੇ ਉਹ ਕਿਹੜੀ ਕਿਹੜੀ ਵੀ ਮਰਦਾ ਬੀਜ ਪਾ ਰਹੇ ਔਰ ਉਹਨਾਂ ਦੀ ਪੈਦਾਵਾਰ ਇੱਕ ਆਮ ਜ਼ਿਮੀਦਾਰ ਤੋਂ 5-10 ਮਿੰਟ ਜ਼ਿਆਦਾ ਨਿਕਲ ਰਹੀ ਹੈ. ਦੇਖੋ ਜਿਹੜਾ ਜ਼ਿਮੀਦਾਰ ਇੱਕ ਡੇਢ ਕਿਲੋ ਅਸੀਂ ਮਰਦਾ ਬੀਜ ਦਾ ਇਸਤੇਮਾਲ ਕਰਦਾ ਹੈ ਉਹਦਾ ਬੀਜਾ ਇੱਕ ਮਹੀਨੇ ਦਾ ਤਿਆਰ ਹੋ ਜਾਣਾ ਔਰ ਉਹਦੀ ਗਾਈ ਵੀ ਬੋਲੀ ਹੁੰਦੀ ਹੈ. ਜਿਸ ਵਕਤ ਅਸੀਂ ਪੋਟੀ ਤੋਂ ਉਸ ਬੀਜੇ ਨੂੰ ਆਪਣੇ ਖੇਤ ਵਿੱਚ ਮੋਟੀਵੇਟ ਕਰਦੇ ਹਾਂ 5-7 ਦਿਨਾਂ ਬਾਅਦ ਤੋੜ ਫਿਰ ਕਰ ਦਿੰਦਾ ਠੀਕ ਹੈ ਔਰ ਇੱਕ ਮਹੀਨੇ ਤੋਂ ਬਾਅਦ ਇਸ ਵਕਤ ਉਮਰ ਵੱਧਦੀ ਬੀਜੇ ਦੀ ਜਿੰਨੀ ਜ਼ਿਆਦਾ ਵੱਧਦੀ ਉਹਦੀ ਕੋਟ ਮਾਰਨ ਦੀ ਕੁੱਟਣ ਦੀ ਸਲਾਹੀਅਤ ਨਹੀਂ ਘੱਟਦੀ. ਹੁਣ ਦੂਸਰੀ ਸਾਈਡ 'ਤੇ ਇੱਕ ਜ਼ਿਮੀਦਾਰ ਹੈ ਜਿਸ 3 ਕਿਲੋ ਜਾਂ 4 ਕਿਲੋ ਮਰਦੇ ਬੀਜ ਪਾਇਆ ਉਹਦਾ ਬੀਜਾ ਪਹਿਲੀ ਗੱਲ ਹੈ ਕਿ 1.5 ਮਹੀਨੇ ਪਹਿਲਾਂ ਤਿਆਰ ਹੀ ਨਹੀਂ ਹੋਏਗਾ ਔਰ ਜਿਸ ਵਕਤ ਤਿਆਰ ਹੋਏਗਾ
गाय उनकी बड़ी होएगी और कुछ बूटा मार के सलाहियत खी रह जाएगी। हम थोड़े सामने दो चीजें रखी हैं, क्या पांच सात मार पैदावार जैसे फर्क पे पिया कि नहीं पिया है क्या ना जी? जो पैदावार की बुनियाद है धान की फसल जितनी जल्दी कोट कर लेगा उतने ज्यादा सेहतमंद सिटे बनेंगे, बड़े और सेहतमंद सिटे उतने ज्यादा बनेंगे। और यह राय रास्त बीजे की उम्र के और सेहत के नाल बीजे बूटियां और उत्पादन खुराक ये दो चीजा चाहिए होंगे ने जी बूटिया तो बचाओ और उत्पादन खुराक जो जमींदार ज्यादा खुराक फिर बड़े भाई दे देंगे और जी बूटियों का स्प्रे थोड़ा ज्यादा सख्त कर लिया दोपहर के टाइम कर लिया ये मसले मसायल की वजह से बीजा जरा सीधा हो जाता है दोपहर में पानी खड़ा कर लिया। बीजी की सेहत बरकरार रखना जरूरी है, पानी असं शाम के टाइम लाइए जी बूटी के स्प्रे भी शाम के टाइम करिए और जी खुराक है वो एक पाओ यूरिया की मरला इस ज्यादा ना पाइए, नाइट्रोफास अद्धा किलो की मरला इस ज्यादा ना पाइए ठीक है जी। थोड़ा जहा बीजे पर असली जोर दे रहे हैं कि साड़ी फसल इस वक्त बीजे की सूरत शरीर खड़ी कुछ लोगों ने काश भी करना ज्यादातर लोग काश कर चुके हैं। बीजे च एक जड़ी बूटी थी पिछले सालों तो बहुत ज्यादा साड़ी मसाइल का बायस बन रही थी जिन्हें अभी घोड़ा घास कहते हैं। घोड़ा घास जरा पौधा चार पंद्रह तो ज्यादा या तीन इंच बड़ा हो जाता मरदा नहीं और जिम्मेदार की बहुत बड़ी सिर चलती थी और बेचारा सारा साल ही परेशान पूरा सीजन परेशान रहता है भाई बीजे च नहीं मरिया कि बीजे च नहीं करे और खेत पटा पटा के और लेबर तो काफी आता फिर सोचते थे अगले साल की करेगा। यानी कि धान जाने जिम्मेदार का सब तो बड़ा मसला पिछले दो तीन साल तो थोड़ा खराब और इस मसले का असली हिस्सा बेहतरीन हल थोड़े लिए जाना है राई सब के नाम से। राई सब एक ऐसी दवाई है जिड़ी के जड़ तने और पत्ते के जरिए जड़ी बूटी के अंदर जजब होती है और हूँ तक असं जितने भी लोगों को स्प्रे करवाया जिस स्टेज स्प्रे करवाया भावें घोड़ा घास दो इंच का सी भावें छे इंच का किसी जगह से घोड़ा घास बचिया नहीं गया ठीक है। और जो पिछले साल असं ट्रायल लगवाए थे मजरा मेरी साइड से उसे तकरीबन एक एक फुट का थोड़ा घास भी गोए मर गया लिहाजा हूँ तुम दोस्तों ने घोड़ा घास की वजह तो परेशान नहीं होना ये हल सब कुछ से राय सब की सूरत बेहतरीन हल मौजूद है। और दूसरे नंबर से इस साल असं इस जगह से कुछ दोस्त बैठे हैं जेडे कि अजमा चुके हैं कि बीजे से करवाया और बीजे से किसी भी किस्म का कोई दबाव इस वजह तो नहीं आया कि उससे राइसअप हो गया घोड़ा पैर मर गया और बीजा बिल्कुल ठीक रहा। अक्सर कंपनियों को दवाई है लेकिन वोदा बीजे से दबाव बहुत ज्यादा जिसे हो जाती है घोड़ा खा तो कुछ मरता लेकिन बीजा उस कम 10 दिन लेट हो जाता तो क्योंकि पीला होने की वजह से उसकी ग्रोथ रुक जाती है। यदा असी अगर एक नाल बीजा असं 10 मरले से करवा के चेक किया 10 मरले से नहीं होया 10 मरले से हो गया उन्नी बीज का भी फर्क नहीं है ग्रोथ है वो सेहत है पीलेपन ठीक है जी। बिल्कुल किसी भी किस्म का धान की पनीरी होती साइड इफेक्ट होगी ज्यादा मैं उम्मीद करता है जितने दोस्त अच्छे बैठे हो
बगैर किसी परेशानी के हो जरूर करोगे और थोड़े तो मेरे ख्याल में 20% लोग अपने जिन्होंने सुपर फाइन कर दी तो अभी सारे सारे कर चुके हैं अजमा चुके हैं। ये घोड़े का तो अलावा जितने भी घास को जी बूटियां हैं खबर है मदाना है सौंकी है इन तमाम जड़ी बूटियां मार दी डीला नहीं मार दी अगर डीला भी है ये रायदा नाम गलत से ना दूसरा ना है दुकानदार ये कहते आम क्या ना स्वाती स्प्रे वगैरह करो तो ये वगैरह करो देखो जिस वक्त कोई प्रोडक्ट नवा था मार्केट बारे मालूम नहीं होना ठीक है हूँ सू असद लगाया अगर थोड़े खेत डीला भी है छोटे पत्ते भी ने ਉਹ ਜਿਹੜੀ ਬੂਟੀਆਂ ਨੇ ਨਾਲ ਘੋੜਾ ਘਾਸ ਹੈ ਤੁਸੀਂ ਰਾਇਜ਼ਾਬਾਦ ਰਸਤੇ ਨਾਲ ਰਾਇਜ਼ ਸਪਲਾਈ ਨੂੰ ਕਰਵਾ ਕੇ ਕਰਵਾ ਸਕਦੇ ਹੋ ਫਿਰ ਬੇਟਰੀ ਰਿਜ਼ਲਟ ਆਏਗਾ ਕਿਸੇ ਵੀ ਕਿਸਮ ਦਾ ਦਬਾਅ ਨਹੀਂ ਆਏਗਾ ਤਾਂ ਬਾਅਦ ਵਕਤ ਸਾਡਾ ਬੀਜਾ ਮੌਸਮ ਦੀ ਵਜ੍ਹਾ ਦਬਾਅ ਦਾ ਸ਼ਿਕਾਰ ਹੁੰਦਾ ਉਹਨੇ ਵੈਸੇ ਹੀ ਪੀਲਾ ਆਉਣਾ ਹੁੰਦਾ ਅਸੀਂ ਸਪਰੇਅ ਕਰਦੇ ਹਾਂ ਤਾਂ ਜਿੰਨਾ ਚੋਰ ਵੈਸੇ ਬਿਮਾਰੀ ਜੋ ਵੀ ਪੀਲਾ ਹੋ ਜਾਂਦਾ ਉਹ ਸਾਡੇ ਬੇਚ ਜਾਂਦਾ ਬਈ ਸਪਰੇਅ ਨਾਲ ਪੀਲਾ ਹੋ ਗਿਆ ਤੁਸੀਂ ਜਿੱਥੇ ਵੀ ਕਾਸ਼ਤਕਾਰ ਭਾਈ ਬੈਠੇ ਹੋ ਹਰ ਬੰਦੇ ਦਾ ਬੀਜਾ ਇੱਕ ਦਫ਼ਾ ਪੀਲਾ ਹੁੰਦਾ ਭਾਵੇਂ ਸਪਰੇ ਹੋਵੇ ਜਾਂ ਨਾ ਹੋਵੇ ਇੱਕ ਦਫ਼ਾ ਪੀਲਾ ਹੋ ਕੇ ਫਿਰ ਉਹਨੇ ਦੁਬਾਰਾ ਸਬਤ ਹੋਣਾ ਹੁੰਦਾ ਅਗਰ ਜਿਹਨਾਂ ਦਿਨਾਂ 'ਚ ਪੀਲਾ ਹੋ ਰਿਹਾ ਉਸ ਦਿਨਾਂ 'ਚ ਅਗਰ ਤੁਸੀਂ ਸਪਰੇ ਕਰ ਲਿਆ ਸਾਡੇ ਦਿਨ 'ਚ ਗੱਲ ਨਹੀਂ ਆਏਗੀ ਭਾਈ ਸਪਰੇ ਨਾਲ ਪੀਲਾ ਹੋਵੇ ਠੀਕ ਹੈ ਅੱਛਾ ਹੁਣ ਜਿਸ ਵਕਤ ਬੀਜਾ ਦਸਵੀਂ ਪਹੁੰਚ ਕੇ ਵੀ ਮੁੰਤਕਿਲ ਕਰਦੇ ਹਾਂ ਨਾ ਕਿਆਰੇ ਉਸ ਵਕਤ ਥੋੜੇ ਘਾਸ ਦਾ ਹੱਲ ਬੜਾ ਸਾਰਾ ਅਗਰ ਸਾਡਾ ਰਕਬਾ ਬਾਰਿਸ਼ਾਂ ਨਹੀਂ ਆਈਆਂ ਬਿਲਕੁਲ ਕੁਛ ਤਿਆਰੀ ਹੈ ਅਤੇ ਸੋਲਿਡ ਤੁਸੀਂ ਅੱਜ ਮੁੰਤਕਿਲ ਕੀਤਾ ਬੀਜਾ ਉਸ ਦੇ ਲਈ ਭਾਵੇਂ ਇਸਤੇਮਾਲ ਕਰ ਲਓ ਸਿਰਫ ਚਾਰ ਦਿਨ ਪਾਣੀ ਖੜਾ ਕਰਨਾ ਹੈ ਥੋੜਾ ਘਾਸ ਨਹੀਂ ਉਗੇਗਾ 100% ਗਰੰਟੀ ਨਾਲ ਥੋੜਾ ਘਾਸ ਨਹੀਂ ਉਗੇੜਿਆ ਸਿਰਫ ਚਾਰ ਦਿਨ ਪਾਣੀ ਖੜਾ ਕਰਨਾ ਔਰ ਇਸ ਤਰੀਕੇ ਨਾਲ ਕਰਨਾ ਹੈ ਕਿ ਜ਼ਮੀਨ ਨਜ਼ਰ ਨਾ ਆਵੇ ਉਸ ਤੋਂ ਬਾਅਦ ਭਾਵੇਂ ਫਸਲ ਨੂੰ ਹਵਾ ਲਗਾਓ ਭਾਵੇਂ ਪਾਣੀ ਖੜਾ ਰੱਖੋ ਸਿਰਫ ਫੁੱਲ ਦੇ ਵਿੱਚ ਆਈ ਠੀਕ ਹੈ ਜੀ ਲੇਕਿਨ ਚਾਰ ਦਿਨ ਪਾਣੀ ਕਮ ਅਜ ਕਮ ਖੜਾ ਰੱਖਣਾ ਇਹ ਸ਼ਰਤ ਹੈ ਬਟ ਅਕਸਰ ਕੀ ਹੁੰਦਾ ਹੈ ਕਿ ਅਸੀਂ ਬੀਜਾ ਮੁੰਤਕਿਲ ਕਰਨ ਤੋਂ ਬਾਅਦ ਦੋ ਤਿੰਨ ਦਿਨ ਬਾਅਦ ਉਹ ਇਸਤੇਮਾਲ ਕਰਦੇ ਹਾਂ ਫਸਲ ਖੁਸ਼ਹਾਲ ਹੁੰਦੀ ਹੈ ਯਾਨੀ ਕਿ ਪਤਾ ਹੀ ਚੱਲਿਆ ਕਿ ਥੋੜਾ ਘਾਸ ਬੀਜੇ 'ਚ ਕੰਟਰੋਲ ਕਰਨਾ ਹੋਵੇ ਤੇ ਰਾਈ ਸਾਹਿਬ ਔਰ ਕਿਆਰੇ 'ਚ ਕੰਟਰੋਲ ਕਰਨਾ ਹੋਵੇ ਤੇ ਸੋਲਿਡ ਅਗਰ ਕਿਸੇ ਵਜ੍ਹਾ ਤੋਂ ਤੁਹਾਡੇ ਕਿਆਰੇ 'ਚ ਥੋੜਾ ਘਾਹ ਹੋ ਗਿਆ ਫਿਰ ਰਾਈ ਸਾਹਿਬ ਦਾ ਸਪਰੇਅ ਕਰ ਦਿਓ ਉੱਥੇ ਹੀ ਮਰ ਜਾਏਗਾ ਅਗਰ ਕਿਆਰੇ ਦੇ ਵਿੱਚ ਮੁੰਜੀ ਦਾਜੇ ਦੀ ਥੋੜਾ ਘਾਹ ਵੀ ਹੈ ਸਵਾਕਤੀ ਵੀ ਹੈ ਸਵਾਲਾਤ ਮੁਤਾਸਿਕ ਕਰਨ ਹੋਰ ਪੈਣੇ ਉਸ ਤੋਂ ਬਾਅਦ ਤੁਹਾਡੇ ਜੋ ਸਵਾਲਾਤ ਨੇ ਜਵਾਬ ਦੇਵਾਂਗੇ ਇਹ ਸਵਾਲ ਹੁੰਦੇ ਕਹਿੰਦੇ ਗੱਲ ਲੰਬੀ ਹੋ ਜਾਏਗੀ ਗੱਲ ਹੋ ਰਹੀ ਸੀ ਫਸਲ ਦੀ ਕਿਆਰੇ ਚ ਬਣ ਗਈ ਔਰ ਉਸ ਤੋਂ ਬਾਅਦ ਜਿਹੜੀ ਮੋਤੀਆਂ ਦੇ ਕੰਟਰੋਲ ਦੀ ਜ਼ੋਰਡ ਦਾ ਇਸਤੇਮਾਲ 24 ਘੰਟੇ ਦਾ ਅੰਦਰ ਕਰ ਲਓ ਔਰ ਅਗਰ ਚਾਹੁੰਦੇ ਹੋ ਕਿ ਤੁਹਾਡੀ ਫਸਲ ਜਲਦੀ ਪੋਰ ਸ਼ੁਰੂ ਕਰ ਦੇ ਤਾਂ ਜਿਸ ਦਿਨ ਦੀ ਮੋਜੀ ਕਿਆਰੇ 'ਚ ਮੁੰਤਕਿਲ ਕਰਨੀ ਹੈ ਉਸ ਦਿਨ 10-15 ਕਿਲੋ ਯੂਰੀਆ ਛਿੱਟਾ ਕਰ ਦਿਓ ਮੁੰਜੀ ਲਾਉਣ ਤੋਂ ਪਹਿਲੇ ਮੁੰਜੀ ਲਾਉਣ ਤੋਂ ਪਹਿਲੇ 10-15 ਕਿਲੋ ਯੂਰੀਆ ਛਿੱਟਾ ਕਰ ਦਿਓ ਕਿਆਰੇ 'ਚ ਮੁੰਜੀ ਤੁਹਾਡੀ 4-5 ਦਿਨ ਪਹਿਲਾਂ ਪੋਰ ਸ਼ੁਰੂ ਕਰ ਦੇ
ਕਿਉਂਕਿ ਜਿਸ ਵਕਤ ਤੁਸੀਂ ਮੁੱਜੀ ਫੁੱਟ ਦੀ ਖੇਤ 'ਚ ਮੁਸ਼ਕਿਲ ਕਰਦੇ ਹੈ ਨਾ ਜੀ, ਉਹ ਤਾਂ ਪਰੇਸ਼ਾਨ ਹੋ ਜਾਂਦਾ, ਜਿਹੜਾ ਡੈਮੇਜ ਹੋ ਜਾਂਦੀ ਹੁੰਦੀ ਹੈ, ਪਰੇਸ਼ਾਨ ਹੁੰਦਾ, ਉਹ ਗਰਮੀ ਪੈ ਰਹੀ ਹੈ, ਉਹ ਗਰਮ ਪਾਣੀ ਹੈ, ਚਲੋ ਖੁਰਾਕ ਵੀ ਬੰਦੋਬਸਤ ਕੀ ਹੁੰਦਾ, ਜਿਸ 10-15 ਕਿਲੋ ਯੂਰੀਆ ਹੁੰਦਾ ਹੈ ਉਹ ਪਾਣੀ ਉਹਦਾ ਅਸਰ ਹੁੰਦਾ ਹੈ, ਜ਼ਮੀਨ 'ਚ ਅਸਰ ਹੁੰਦਾ ਹੈ, ਉਹਦੀ ਵਜ੍ਹਾ ਤੋਂ ਪੌਦੇ ਦੀ ਸਪੋਰਟ ਮਿਲ ਗਈ, ਜਲਦੀ ਗਰੋਥ ਸ਼ੁਰੂ ਕਰ ਦਿੰਦਾ, ਠੀਕ ਹੈ। ਔਰ ਜਿਸ ਵਕਤ ਫਸਲ 10-12 ਦਿਨ ਦੀ ਹੋ ਜਾਏ, ਉਸ ਵਕਤ ਜ਼ਿੰਕ ਦਾ ਇਸਤੇਮਾਲ ਬੜਾ ਜ਼ਰੂਰੀ ਹੈ। ਜ਼ਿੰਕ ਦੀ ਅਗਰ ਕਮੀ ਹੋਏਗੀ, ਬਾਕੀ ਖੁਰਾਕ ਖੁਰਾਕੀਆਂ ਵੀ ਹਨ, ਫਾਸਫੋਰਸ ਹੈ, DAP ਦੀ ਸੂਰਤ ਵਿੱਚ, ਨਾਈਟ੍ਰੋਫਾਸ ਦੀ ਸੂਰਤ ਵਿੱਚ, ਯੂਰੀਆ, ਪੋਟਾਸ਼ ਇਹ ਇਸਤੇਮਾਲ ਕਰ ਲਓ, ਫਸਲ ਤੁਹਾਨੂੰ ਸਭ ਤੋਂ ਵੱਧ ਪੈਦਾਵਾਰ ਬਿਲਕੁਲ ਨਹੀਂ ਦੇਗੀ। ਜ਼ਿੰਕ ਦੀ ਬਿਲਕੁਲ ਥੋੜ੍ਹੀ ਜਿਹੀ ਮਿਕਦਾਰ ਫਸਲ ਨੂੰ ਚਾਹੀਦੀ ਹੁੰਦੀ ਹੈ, ਗਰਮ ਹੈ ਨਾ, ਉਹ ਜ਼ਿਆਦਾ ਨਹੀਂ, ਗਰਮ ਹੀ ਚਾਹੀਦੀ ਹੁੰਦੀ ਹੈ, ਉਹਦਾ ਇਸਤੇਮਾਲ ਕਰ ਲਓ। ਸਾਡੇ ਕੋਲ ਬਿਹਤਰੀਨ ਜ਼ਿੰਕ ਯੂਰਪ ਤੋਂ ਇੰਪੋਰਟਡ ਹੈ, ਇਕੋਮੋਨ ਸ਼ੂਗਰ ਦੇ ਨਾਮ ਤੋਂ। ਇਕੋਮੋਨ ਦਾ ਮਤਲਬ ਹੈ ਕਿ ਪਾਣੀ 100% ਹਲਕ ਦੀ, ਜਿਹੜੀ ਜ਼ਿੰਕ ਯਾਦ ਰੱਖਿਓ ਭਾਵੇਂ 50% ਹੋਵੇ, ਪਾਣੀ 100% ਹਲਕ ਬਦਲ ਨਹੀਂ ਹੋਏਗੀ, ਫਸਲ ਨੂੰ ਪੂਰੀ ਤਰ੍ਹਾਂ ਲੱਗੇਗੀ, ਕਿਉਂਕਿ ਜ਼ਿੰਕ ਗਰਾਮਾ ਚਾਹੀਦੀ ਹੈ, ਪਾਣੀ 'ਚ ਜਿੱਥੇ ਹਲ ਹੋ ਜਾਏ ਅਤੇ ਫਸਲ ਨੂੰ ਲੱਗ ਜਾਂਦੀ ਹੈ। ਤੁਹਾਡੇ 4 ਜ਼ਿਮੀਦਾਰ DAP ਵੀ ਇਸਤੇਮਾਲ ਕਰਦਾ ਹੈ, ਯੂਰੀਆ ਵੀ ਇਸਤੇਮਾਲ ਕਰਦਾ ਹੈ, ਔਰ ਪੋਟਾਸ਼ ਤੋਂ ਪਰਹੇਜ਼ ਕਰਦਾ। ਕੋਸ਼ਿਸ਼ ਕਰੋ ਕਿ ਪੋਟਾਸ਼ ਭਾਵੇਂ 1-3 ਏਕੜ ਪਾ ਲਓ, ਪੋਟਾਸ਼ ਦਾ ਇਸਤੇਮਾਲ ਲਾਜ਼ਮੀ ਕਰਕੇ ਦੇਖੋ, ਅਗਰ ਤੁਹਾਡੇ ਰਕਬੇ 'ਚ ਪੋਟਾਸ਼ ਦੀ ਕਮੀ ਹੋਏਗੀ, ਤੁਹਾਨੂੰ ਇਜ਼ਾਫੀ ਪੈਦਾਵਾਰ ਮਿਲੇਗੀ। ਜਿਸ ਰਕਬੇ 'ਚ ਪੋਟਾਸ਼ ਪਾਓਗੇ, ਤੁਹਾਨੂੰ ਉੱਥੇ 2-4-5 ਮਣ ਪੈਦਾਵਾਰ ਇਜ਼ਾਫੀ ਮਿਲੇਗੀ, ਲੇਕਿਨ ਤੁਹਾਨੂੰ ਪਤਾ ਕਿਸ ਤਰ੍ਹਾਂ ਚੱਲੇਗਾ ਰਕਬੇ 'ਚ ਪੋਟਾਸ਼ ਦੀ ਕਮੀ ਹੈ, ਉਸ ਸੂਰਤ ਵਿੱਚ ਪਤਾ ਚੱਲੇਗਾ। ਜਿਸ ਵਕਤ ਤੁਸੀਂ ਪੋਟਾਸ਼ ਨੂੰ ਇਸਤੇਮਾਲ 2-3 ਏਕੜ 'ਚ ਕਰਕੇ ਦੇਖੋਗੇ, MOP 3200 ਦਾ ਬੈਗ ਹੈ, 3 ਏਕੜ 'ਚ ਕਰੋ 1000 ਰੁਪਏ ਖਰਚਾ ਹੈ, ਲੇਕਿਨ ਇਸਤੇਮਾਲ ਜ਼ਰੂਰ ਕਰੋ ਬਜਾਈ ਦੇ ਵਕਤ। DAP ਨਾਈਟ੍ਰੋਫਾਸ ਤੁਸੀਂ ਇਸਤੇਮਾਲ ਕਰਦੇ ਹੋ, ਕੋਸ਼ਿਸ਼ ਕਰੋ ਜਾਂ ਥੱਲੇ ਕਰ ਲਓ ਜਾਂ ਫਿਰ ਤੁਹਾਨੂੰ ਥੋੜ੍ਹਾ ਰੇਟ ਕਰ ਲਓ, ਤਾਂ ਕਿ 6 ਵਰਗ ਤੋਂ ਵੱਧ ਜਾਓ, ਕਿਉਂਕਿ ਫਸਲ ਦੀ ਫੋਟ ਜਿਹੜੀ ਹੈ ਉਹ ਸਭ ਤੋਂ ਅਹਿਮ ਹੁੰਦੀ ਹੈ, ਜਿਤਨੀ ਜਲਦੀ ਫੋਟ ਹੋਏਗੀ ਉਤਨੇ ਬੜੇ ਸਿੱਟੇ ਜ਼ਿਆਦਾ ਮੁੱਲ ਲੱਗਣਾ, ਜਿਤਨੀ ਫੋਟ ਲੇਟ ਹੋਏਗੀ ਛੋਟੇ ਸਿੱਟੇ ਵੱਧ ਜਾਣਗੇ, ਬੜੇ ਸਿੱਟੇ ਘੱਟ ਜਾਣਗੇ, ਪੈਦਾਵਾਰ ਘੱਟ ਜਾਏਗਾ। ਜ਼ਿਆਦਾ ਜ਼ਿੰਮੇਦਾਰ ਦਾ ਬੀਜੇ ਦੀ ਮੁਸ਼ਕਲੀ ਤੋਂ ਬਾਅਦ ਸਭ ਤੋਂ ਜ਼ਿਆਦਾ ਧਿਆਨ ਫਸਲ ਦੀ ਫੋਟ ਹੋਣਾ ਚਾਹੀਦਾ, ਔਰ ਇਸ 'ਤੇ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ, ਇਸ ਤੋਂ 6 ਫੁੱਟ ਤੋਂ ਬਚਣ ਤੋਂ ਬਣਾਇਆ ਹੁੰਦਾ। 6 ਫੁੱਟ ਬਣਦੀ ਹੈ ਨਾਈਟ੍ਰੋਫਾਸ ਔਰ DAP ਦੇ ਇਸਤੇਮਾਲ ਤੋਂ ਬਾਅਦ, ਜ਼ਿਆਦਾ ਇਸ ਤੋਂ ਬਚਣ ਲਈ ਜ਼ਰੂਰੀ ਹੈ ਕਿ ਜਿਸ ਵਕਤ ਸਾਡੀ ਫੋਟ ਦਾ ਕਮਰ ਸ਼ੁਰੂ ਹੋ ਜਾਏ, ਫਸਲ 15-20 ਦਿਨ ਹੀ ਹੋ ਜਾਏ, ਜਿਸ ਵਕਤ 4-4-5-5-6-6 ਦਿਨ ਬਣ ਜਾਂਦੇ ਨੇ, ਉਸ ਵਕਤ ਤੁਸੀਂ ਬੇਸ਼ੱਕ ਨਾਈਟ੍ਰੋਫਾਸ ਪਾ ਲਓ, ਕਿਉਂਕਿ ਨਾਈਟ੍ਰੋਫਾਸ ਫਾਸਫੋਰਸ ਹੈ, ਜ਼ਮੀਨ ਵਿੱਚ ਪਹਿਲੇ ਵੀ ਪਈ, ਠੀਕ ਹੈ ਜੀ, ਉਹ 20 ਦਿਨ ਤੱਕ ਕੰਟਰੋਲ ਲੈ ਲੈਂਦੀ ਹੈ, ਉਸ ਵਕਤ 20 ਦਿਨ ਹੀ ਹੋ ਜਾਏਗੀ, ਉਸ ਵਕਤ ਨਾਈਟ੍ਰੋਫਾਸ DAP ਪਾ ਲਓ, ਅੱਗੇ ਲੱਗਦੀ ਰਹਿ ਜਾਏਗੀ, ਬੜੀ ਫੋਟ ਦਾ ਅਮਲ ਸ਼ੁਰੂ ਹੋ ਚੁੱਕਿਆ ਹੈ, ਉਹ ਰੋਟੇ ਵੀ ਨਹੀਂ, ਅਗਰ ਸ਼ੁਰੂ 'ਚ DAP ਨਾਈਟ੍ਰੋਫਾਸ ਪਾ ਲਈ ਔਰ 6 ਫੁੱਟ ਬਣ ਗਿਆ, ਫਸਲ ਦੀ ਫੋਟ ਦਾ ਅਮਲ ਬੰਦ ਹੋ ਜਾਏਗਾ, ਉਹ 20-25 ਦਿਨ ਦੀ ਫਸਲ ਵੀ 2-3 ਦਿਨਾਂ 'ਤੇ ਖੜੀ ਹੋਵੇਗੀ, ਔਰ ਜਿਹੜੀ ਫਸਲ 20 ਦਿਨ ਬਾਅਦ ਦੀ 2-3 ਦਿਨਾਂ 'ਤੇ ਖੜੀ ਹੈ, ਉਹ ਕਮ ਅਜ਼ ਕਮ 5-6 ਮਣ ਪੈਦਾਵਾਰ ਉਹ ਖਤਮ ਹੋ ਗਿਆ, ਬਾਅਦ ਜਿੰਨਾ ਮਰਜ਼ੀ ਦੌੜ ਲਾ ਲਓ, ਔਰ ਕੋਸ਼ਿਸ਼ ਕਰੋ ਜਿਹੜੀ ਯੂਰੀਆ ਖਾਦ ਹੈ, ਕੋਸ਼ਿਸ਼ ਨਹੀਂ ਕਰਨੀ, ਹਰ ਹਾਲ ਵਿੱਚ ਯੂਰੀਆ ਖਾਦ ਇਸ ਲਈ ਇਸਤੇਮਾਲ ਕਰਨੀ ਹੈ, ਉਹ 1.5 ਮਹੀਨੇ ਮੁਕੰਮਲ ਕਰ ਲਓ, 2 ਬੈਗ ਕਰ ਲੈਣੇ, 1.5 ਕਰਨਾ ਹੈ, 1.5 ਮਹੀਨੇ ਦੇ ਅੰਦਰ ਮੁਕੰਮਲ ਕਰ ਲਓ, ਉਸ ਤੋਂ ਬਾਅਦ ਯੂਰੀਆ ਖਾਦ ਇਸਤੇਮਾਲ ਨਹੀਂ ਕਰੇ, ਕਿਉਂਕਿ ਉਸ ਤੋਂ ਬਾਅਦ ਯੂਰੀਆ ਇਸਤੇਮਾਲ ਕਰੋਗੇ ਤੁਹਾਡੀ ਫਸਲ 'ਤੇ ਬਿਮਾਰੀ ਜ਼ਿਆਦਾ ਆਉਣੀ ਹੈ, ਦਵਾਈ ਸਾਡੀ ਦਾ ਤਰੀਕੇ ਫਾਇਦਾ ਸਾਨੂੰ ਹੋਏਗਾ, ਨੁਕਸਾਨ ਪਾਉਣਾ ਹੋਏਗਾ, ਔਰ ਜ਼ਿੰਮੇਦਾਰ ਇੰਨੇ ਠੇਕੇ ਮਰ ਗਏ, ਔਰ ਕਾਦਾਂ ਮਹਿੰਗੀਆਂ ਹੋ ਗਈਆਂ ਨੇ, ਇੱਥੇ ਮਸਲੇ ਮਸਾਇਲ, ਅਤੇ ਲੇਟ ਯੂਰੀਆ ਪਾਓਗੇ ਤਾਂ ਤੁਹਾਡੇ ਮਸਾਇਲ ਮਸਲ ਨਹੀਂ ਹੁੰਦੇ, ਜਿਹੜੇ 1.5-2 ਬੈਗ ਯੂਰੀਆ ਤੁਹਾਡਾ 30 ਏਕੜ ਇਸਤੇਮਾਲ ਕਰ ਰਹੇ ਹੋ, ਉਹ 1.5 ਮਹੀਨੇ ਮੁਕੰਮਲ ਕਰ ਲਓ, ਉਸ ਤੋਂ ਬਾਅਦ ਨਾ ਤੁਹਾਡੀ ਫਸਲ ਯੂਰੀਆ ਮੰਗੇਗੀ ਨਾ ਤੁਹਾਨੂੰ ਜ਼ਰੂਰਤ ਹੋਏਗੀ। ਜਿਹੜਾ ਜ਼ਿੰਮੇਦਾਰ 1.5 ਮਹੀਨੇ ਤੋਂ ਬਾਅਦ ਯੂਰੀਆ ਇਸਤੇਮਾਲ ਕਰਦਾ ਹੈ, ਉਹ ਬਿਨਾਂ ਵਜ੍ਹਾ ਕਰਦਾ ਹੈ, ਉਹ ਨਾਲ ਲਗਵਾਟ ਨਵੇਂ ਕੀ ਆ, ਪਹਿਲਾਂ ਮੈਂ ਪਾ ਲਈ
हाँ कुछ रकबे ऐसे होते हैं जो कमजोर होते हैं पुलिस के रकबे थोड़े जे जिनको पानी के वसाइल जिम्मेदारों को अच्छे हैं कमजोर रकबे मंजी लाई उसे लेट ड्यूटी इस्तेमाल हो जाती है लेकिन जो साढ़े पक्के रकबे हैं जो कि मुंजी बेहतरीन ने उन्हें यूरिया खाद वो वर्तू दो बैग और पहले डेढ़ महीने मुकम्मल करना होंगे और नसारे से यूरिया हर चीज इस्तेमाल नहीं करना नसारे से यूरिया इस्तेमाल करोगे फसल का ध्यान सिट्टे तो हट जाएगा खादर चला जाएगा पत्ती हरियाली ज्यादा आ जाएगी पत्ता लपेट आ जाएगा ब्लास्ट ज्यादा आएगी और दूसरी बीमारियां ज्यादा आ जाएगी और एक नवी बीमारी आ रही है जी किसी जहर में कंट्रोल नहीं हो रही दाने दर्द आखिर जाकर स्वैल सिटी निकल रही आखिर जाकर स्वैल सिटी निकल रही है बिल्कुल सिटी की गर्द ने बरीक भी सुन दी पैदा होती है और वो सिटा स्वैल निकल आ जाए जमींदार समझता भाई मैं दाने दर जहर पाई थी जो सिदाम नहीं किया उस स्टेज से जिस वक्त धान सड़ रहा होता है दाने दर जहर काम वैसे काम नहीं करना ਇਹ ਕੁਦਰਤ ਮੁਲਕ ਦਾ ਇੱਕ ਅਸੂਲ ਹੈ ਕਿ ਜਿਸ ਵਕਤ ਦਾਣ ਸਿੱਟਾ ਕੱਢ ਰਿਹਾ ਹੁੰਦਾ ਉਸ ਵਕਤ ਦਾਣ ਦਾ ਜ਼ਹਿਰ ਉੱਤੇ ਚੜ੍ਹਦੀ ਨਹੀਂ ਕੁਦਰਤ ਨੇ ਚਾਵਲ ਦੇ ਦਾਣੇ ਨੂੰ ਜ਼ਹਿਰ ਤੋਂ ਬਚਾਉਣ ਦਾ ਬੰਦੋਬਸਤ ਇਸ ਸੂਰਤ ਕੀਤਾ ਹੈ ਕਿ ਜ਼ਹਿਰ ਆਪਣਾ ਕੰਮ ਹੀ ਨਹੀਂ ਕਰਦੀ ਇਸ ਵਕਤ ਦਾਣ ਨਿਸਰ ਆਉਂਦਾ ਕਿਹੜੀ ਸੀ ਤਲੋਂ ਛੋਟਾ ਕਰਦੇ ਲਿਆਦਾ ਜਿਸ ਰਕਮ ਵਿੱਚ ਯੂਰੀਆ ਰੇਟ ਇਸਤੇਮਾਲ ਹੋਏਗੀ ਉੱਥੇ ਉਹ ਸੁੰਡੀ ਵੀ ਜ਼ਿਆਦਾ ਆਏਗਾ ਜਿਹੜੀ ਕਿ ਸਿੱਟੇ ਦੀ ਗਰਦਨ ਚਾਹ ਰਹੀ ਔਰ ਇਹ ਬਿਮਾਰੀ ਹਰ ਸਾਲ ਵੱਧ ਰਹੀ ਹੈ ਔਰ ਇਹਨਾਂ ਲੋਕਾਂ ਦੀ 15-15 ਮਿੰਟ ਪੈਦਾਵਾਰ ਘੱਟ ਗਈ ਹੈ ਸਿਰਫ ਇਸ ਉਹ ਸੁੰਡੀ ਦੀ ਵਜ੍ਹਾ ਤੋਂ ਜਿਹੜੀ ਕਿ ਸਿੱਟੇ ਦੀ ਗਰਦਨ ਚਾਹ ਰਹੀ ਹੈ ਉਹਦਾ ਪਤਾ ਵੀ ਚੱਲਦਾ ਇਸ ਵਕਤ ਉਹ ਆਈ ਨੂੰ 10-15 ਦਿਨ ਹੋ ਜਾਂਦੇ ਨੇ ਸਿੱਟਾ ਸਫੈਦ ਨਿਕਲਦਾ ਪਤਾ ਫਿਰ ਚੱਲਦਾ ਉਹ ਤਾਂ ਹਾਲ ਸਿਰਫ ਸੁਪਰੇਗ ਹੈ ਕਿ ਖੁਰਾਕ ਦੀ ਗੱਲ ਹੋਗੀ ਸਾਡੇ ਨਾਲ ਜਿਹੜੀ ਬੂਟੀਆਂ ਦੇ ਕੰਟਰੋਲ ਦੀ ਗੱਲ ਹੋਗੀ ਔਰ ਬੀਜੇ ਦੀ ਸਿਹਤਮੰਦ ਜੀਵਨ ਦੀ ਗੱਲ ਹੋਗੀ ਹੁਣ ਗੱਲ ਰਹਿ ਗਈ ਕੀੜਿਆਂ ਦੀ ਬਿਮਾਰੀਆਂ ਦੀ ਕੀੜਿਆਂ ਔਰ ਬਿਮਾਰੀਆਂ ਤੋਂ ਯਾਦ ਰੱਖਣਾ ਅਤੇ ਕੰਟਰੋਲ ਯਾਦ ਰੱਖਣਾ ਅਤੇ ਹਮੇਸ਼ਾ ਹਫਾਜ਼ਤੀ ਇਕਦਾਮ ਕਰਨੇ ਪੈਂਦੇ ਨੇ ਜ਼ਹਿਰ ਦਾ ਇਸਤੇਮਾਲ ਕੀੜੇ ਔਰ ਬਿਮਾਰੀ ਆਉਣ ਤੋਂ ਪਹਿਲਾਂ ਕਰਨਾ ਪੈਂਦਾ ਸਾਡੇ ਕੋਲ ਜਿਹੜੀ ਗਾਛੀ ਵਾਲੀ ਸੁੰਡੀ ਹੈ ਇਹਦੇ ਕੰਟਰੋਲ ਲਈ ਡੇਂਜਰ ਹੈ ਠੀਕ ਹੈ ਲੇਕਿਨ ਬਿੱਟ ਬਿੱਟੇ ਕਿ ਸਭ ਸਾਡੇ ਕੋਲ ਫਿਊਜ਼ਨ ਫਿਊਜ਼ਨ ਜ਼ਹਿਰ ਇਹ ਨਾ ਮੋਨੋ ਹੈ ਨਾ ਕਾਰਡੇਪ ਹੈ ਇਹ ਡਿਪਰੋਨਲ ਕੈਮੀਕਲ ਹੈ ਜਿਹਦੇ ਦੋ ਕੰਮ ਨੇ ਇੱਕ ਤੇ ਜਿਹੜੀ ਬੂਟੀ ਸੋਰੀ ਮੂੰਜੀ ਦੀ ਫਸਲ ਨੂੰ ਸੁੰਡੀ ਤੋਂ ਬਚਾਉਂਦੀ ਹੈ ਔਰ ਦੂਸਰਾ ਇਹਦੇ ਇਸਤੇਮਾਲ ਬਾਅਦ ਇਸ ਤਰ੍ਹਾਂ ਰੱਖਣਾ ਜਿਸ ਤਰ੍ਹਾਂ ਜ਼ਿਮੀਦਾਰ ਨੇ ਕੱਟੂ ਨਾਲ ਯੂਰੀਆ ਪਾ ਦਿੱਤਾ ਇਹ ਗਰੋਥ ਰੈਗੂਲੇਟਰ ਬੜਾ ਬਿਹਤਰੀਨ ਹੈ ਦੁਨੀਆ ਦਾ ਸਭ ਤੋਂ ਬਿਹਤਰੀਨ ਗਰੋਥ ਰੈਗੂਲੇਟਰ ਫਸਲ ਦਾ ਫਿਊਜ਼ਨ ਦੇ ਅੰਦਰ ਹੈ ਇਹ 4% ਹੈ ਔਰ 7 ਕਿਲੋ ਦੀ ਪੈਕਿੰਗ ਹੈ ਆਹ ਮਾਰਕੀਟ ਵਿੱਚ 3% ਮਿਲਦੀ ਹੈ 7 ਕਿਲੋ ਦੀ ਪੈਕਿੰਗ ਜਾਂ 4% ਮਿਲਦੀ ਹੈ 6 ਕਿਲੋ ਦੀ ਪੈਕਿੰਗ ਹੈ ਇਹ 4% ਵੀ ਔਰ 7 ਕਿਲੋ ਦੀ ਪੈਕਿੰਗ ਵੀ ਇਹਦੇ ਅਜ਼ਾਦੀ ਦਾ ਹੈ ਤੁਸੀਂ ਇਸ ਤਰ੍ਹਾਂ ਇਸਤੇਮਾਲ ਕਰਨਾ ਨਵੀਂ ਚੀਜ਼ ਹੈ ਇੱਕ ਦੋ ਇੱਕ ਤੇ ਲਾਜ਼ਮੀ ਇਸਤੇਮਾਲ ਕਰੋ ਔਰ ਇਹਦਾ ਰਿਜ਼ਲਟ ਦੇਖੋ ਗਾਚੀ ਵਾਲੀ ਸੁਣੀ ਤੋਂ ਬੱਚਣ ਦੀ ਅਰਜ਼ੀ ਨਾ ਤੋਂ ਬਤਾ ਵੀ ਮਹੀਨੇ ਦੀ ਫਸਲ ਜ਼ਹਿਰ ਪਾਣੀ ਔਰ ਦੂਸਰੀ ਜ਼ਹਿਰ ਪਾਣੀ ਹੈ 50-60 ਦਿਨ ਦੀ ਫਸਲ ਵਿੱਚ ਇਸ ਤਰ੍ਹਾਂ ਬਿਮਾਰੀ ਤੋਂ ਬਚਣ ਲਈ ਨਸਾਰੇ ਦਾ ਸਪਰੇ ਹਰ ਜ਼ਿੰਮੇਦਾਰੀ ਕਰਦਾ ਹੈ ਲੇਕਿਨ ਯਾਦ ਰੱਖੋ ਕਿ ਨਸਾਰੇ ਦਾ ਸਪਰੇ ਉਸ ਵਕਤ ਕਰਨਾ ਜਿਸ ਵਕਤ ਬਿਲਕੁਲ ਬਿਮਾਰੀ ਦੇ ਅਸਾਰ ਹੋਈ ਹੈ ਤੁਹਾਨੂੰ ਉਸ ਵਕਤ ਸਭ ਤੋਂ ਬਿਹਤਰੀਨ ਰਿਜ਼ਲਟ ਮਿਲੇਗਾ ਉਹ ਵਕਤ ਕਿਹੜਾ ਹੈ ਜਿਸ ਵਕਤ ਦਾਣ ਨੇ ਹਲੇ ਧੋਪ ਤੋਂ ਸਿੱਟਾ ਬਾਹਰ ਨਹੀਂ ਕੱਢਿਆ ਉਹ ਤੁਹਾਡਾ ਜ਼ਹਿਨ ਹੈ ਕਿ 2-4 ਦਿਨ ਤੱਕ ਇਹ ਸਿੱਟਾ ਬਾਹਰ ਕੱਢਣਾ ਸ਼ੁਰੂ ਕਰ ਦੇਗਾ ਫਸਲ ਬਹੁਤ ਤਿਆਰ ਡੇਢੇ ਤੇ ਸਿੱਟਾ ਬਾਹਰ ਨਸਾਰੇ 'ਤੇ ਨਹੀਂ ਹੈ ਡੇਢੇ 'ਤੇ ਫਿਰ ਉਸ ਪਰ ਡੇਢੇ 'ਤੇ ਕਰਨਾ ਔਰ ਦੂਸਰਾ ਸਪਰੇ ਪਹਿਲੇ ਸਪਰੇ ਤੋਂ 2 ਹਫ਼ਤੇ ਬਾਅਦ ਕਰ ਦੇਣਾ ਜਾਂ ਤਾਂ ਕੋਈ ਜਿਹੜਾ ਤੁਸੀਂ ਨਾਲ 2 ਸਪਰੇ ਟਾਈਮ ਨਾਲ ਕਰ ਲੈਂਦਾ ਨਾ ਉਹਦੇ ਨਾਲ ਦੀ ਮੂੰਜੀ ਦੀ ਚਮਕ ਤੁਹਾਨੂੰ ਕਿਤੇ ਨਜ਼ਰ ਨਹੀਂ ਆਏਗੀ ਉਹੀ 2 ਸਪਰੇ ਦੂਸਰਾ ਜ਼ਿੰਮੇਦਾਰ ਕਰ ਰਿਹਾ ਲੇਕਿਨ ਵਕਤ ਲੱਗੇ ਪਿੱਛੇ ਸ਼ਾਇਦ ਉਹਦਾ ਰਿਜ਼ਲਟ ਉਹ ਮਿਲੇਗਾ ਸਾਡੇ ਕੋਲ ਬਿਹਤਰੀਨ ਐਜ਼ੋਬਾਟ ਸ਼ੁਕਰ ਹੈ ਐਜ਼ੋਬਾਟ ਸ਼ੁਕਰ ਜੋ ਲੈਣਾ ਨੇ ਉਹਨਾਂ ਚੋਂ ਇੱਕ ਜ਼ਹਿਰ ਦਾ ਕੰਮ ਕੀ ਹੈ ਕਿ ਜਿਹੜੀ ਖੁਰਾਕ ਦੀ ਨਾਲੀ ਹੈ ਜਿਹੜੀ ਕਿ ਜ਼ਮੀਨ 'ਚ ਖੁਰਾਕ ਲੈ ਕੇ
ਸਿੱਧੇ ਅੱਗੇ ਜਾ ਰਹੀ ਹੈ ਨਾਲੀ ਦਾਣੇ ਦੀ ਲੜਾਈ ਨਹੀਂ ਕਰਦੀ ਨਾਲੀ ਉਹਨੂੰ ਕਹਿੰਦੇ ਨੇ ਫਲੋਇਮ ਉਸ ਫਲੋਇਮ ਨੂੰ ਖੋਲ ਦਿੰਦੀ ਔਰ ਜਿੱਥੇ ਦੋ ਸਪਰੇ ਐਜੋਮਾਈਸਿਨ ਵਧੇ ਹੋ ਜਾਣ ਉੱਥੇ ਦੋ ਤਿੰਨ ਮਨ ਪੈਦਾਵਾਰ ਵੈਸੇ ਵੱਧ ਜਾਂਦੀ ਹੈ ਕਿ ਖੁਰਾਕ ਜ਼ਿਆਦਾ ਮਿਲ ਰਹੀ ਹੈ ਦਾਣੇ ਨੂੰ ਔਰ ਦਾਣੇ ਦੀ ਨਿਆਮਤ ਦੀ ਲੇਕਿਨ ਗੱਲ ਇਹ ਕਿ ਟਾਈਮ ਤੋਂ ਆਇਆ ਹੋਇਆ ਅਗਰ ਉਹ ਤੁਸੀਂ ਨਸਾਰੇ ਤੋਂ ਬਾਅਦ ਬਿਮਾਰੀ ਵੇਖ ਕੇ ਕਰਨਾ ਤਾਂ ਤੁਹਾਨੂੰ ਪੂਰਾ ਪੂਰਾ ਰਿਜ਼ਲਟ ਮਿਲਦਾ ਤੁਸੀਂ ਅਜ਼ਮਾ ਲੈਣਾ ਮਾਰਾ ਤੁਸੀਂ ਟਾਈਮ ਵਿੱਚ ਸਿਰਫ ਦੋ ਏਕੜ ਇੱਕ ਏਕੜ 'ਤੇ ਟਾਈਮ 'ਤੇ ਸਪਰੇ ਕਰ ਲੈਣਾ ਅਗਰ 1000 ਰੁਪਏ ਦਾ ਸਪਰੇ ਦਾ ਖਰਚਾ ਹੈ ਜਾਂ 800 ਦਾ ਸਪਰੇ ਦਾ ਖਰਚਾ ਹੈ 700 ਰੁਪਏ ਖਰਚਾ ਜਿੰਨੇ ਵੀ ਉਹ ਇੱਕ ਸਪਰੇ ਇਜ਼ਾਫੀ ਕਰ ਲੈਣਾ ਟਾਈਮ 'ਤੇ ਕਰ ਲੈਣਾ ਔਰ ਦੂਸਰਾ ਸਪਰੇ 10-12 ਦਿਨ ਬਾਅਦ ਰਿਪੀਟ ਕਰ ਲੈਣਾ ਤੁਹਾਡੀ ਉਸ ਗਿਆਰੀ ਦੀ ਪੈਦਾਵਾਰ ਸ਼ਾਇਦ 6000 ਰੁਪਏ ਜ਼ਿਆਦਾ ਪੈਸੇ ਦੀ ਬਚ ਜਾਵੇ 3 ਮਿੰਟ ਪੈਦਾਵਾਰ ਜ਼ਿਆਦਾ ਬਚ ਜਾਵੇ ਸਪਰੇ ਕਿੰਨਾ ਲਿਆ ਸੀ 700 ਦਾ ਪੈਦਾਵਾਰ ਵਾਲੇ ਦੀ 7000 ਲੇਕਿਨ ਇੱਕ ਗੱਲ ਜਿਸ ਜੋ ਜ਼ਮੀਨਦਾਰ ਆਪਣੇ ਖੇਤ 'ਤੇ ਕੁਝ ਕਰਕੇ ਨਹੀਂ ਦੇਖਦਾ ਜਿਹੜਾ ਕਰਕੇ ਨਹੀਂ ਦੇਖਦਾ ਉਸ ਵਕਤ ਤੱਕ ਉਹਨੂੰ ਪਤਾ ਚੱਲ ਨਹੀਂ ਸਕਦਾ ਜਿਹੜੇ ਜ਼ਿੰਮੇਦਾਰ ਦੋ ਸਪਰੇ ਕਰਦੇ ਨਾ ਜੀ ਸਾਰੇ ਦੇ ਉਹ ਕਰਕੇ ਦੇਖ ਚੁੱਕੇ ਨੇ ਰਿਜ਼ਲਟ ਕੱਢ ਚੁੱਕੇ ਹਨ ਉਹ ਹਰ ਸਾਲ ਕੁਛ ਨਹੀਂ ਕਰਦੇ ਹੁੰਦੇ ਇਹ ਚੰਦ ਇੱਕ ਗੱਲ ਸੀ ਬਿਮਾਰੀ ਔਰ ਕੀੜਿਆਂ ਦੇ ਬਾਰੇ ਹੁਣ ਤੁਹਾਡੇ ਸਵਾਲ ਜਿਹੜੇ ਬਾਅਦ ਚੋਂ ਮੈਂ ਤੁਹਾਨੂੰ ਜੋੜੇ ਬੱਚੇ ਨੂੰ ਕੁਝ ਪੁੱਛਣਾ ਤੁਹਾਡੇ ਵੀ ਚੋੜਾ ਪੱਤਾ ਵੀ ਹੈ ਡੀਲਾ ਵੀ ਹੈ ਥੋੜਾ ਖਾਸ ਵੀ ਹੈ ਫਿਰ ਤੁਹਾਨੂੰ ਰਾਇਦਾ ਦਾ ਪਲਸ ਦੀ ਨਾਲ ਰਾਇਸ ਸਕਦੇ ਹੋ ਜੇ ਤੋ ਹੱਟ ਕੇ ਕਿਆਰੇ ਦੀ ਗੱਲ ਹੋਣੀ ਸੀ ਆਇਆ ਕਿਆਰੇ ਚੱਕ ਡੀਲਾ ਹੈ ਡੀਲਾ ਕੰਮ ਨਹੀਂ ਕਰੇ ਬਾਕੀ ਕਿਆ ਕਹਿੰਦਾ ਸਵਾਬ ਕੀ ਹੋ ਗਿਆ ਹੈ ਡੀਲਾ ਹੋ ਗਿਆ ਇਹ ਕੋਈ ਨਹੀਂ ਕਿਸ ਹੋਈ ਹੈ ਕੁਝ ਵੀ ਹੈ ਕਿ ਨਹੀਂ ਇਸ ਤੋ ਹੱਟ ਕੇ ਜੀ ਅਗਰ ਇਹ ਹਿਸਾਬ ਨਾਲ ਜੰਮ ਜਾਂਦਾ ਹੈ ਕਿਸੇ ਦੋਸਤ ਦਾ ਕੋਈ ਸਵਾਲ ਹੋਵੇ ਰਾਮ ਦੀ ਫਸਲ ਦੇ ਬਾਰੇ ਕਿਸੇ ਕਿਸਮ ਦਾ ਜਿਹੜਾ ਮੁੱਦੇ ਦਾ ਵਾਲੇ ਦਾ ਕੋਈ ਸਵਾਲ ਨਹੀਂ ਲੇਕਿਨ ਉਸ ਤੋਂ ਪਹਿਲਾਂ ਮੈਂ ਰੋਗੀ ਦਾ ਸਵਾਲ ਹਰ ਬੰਦੇ ਦੇ ਹੈ ਉਹ ਆਉਣ ਵਾਲੀ ਲੇਕਿਨ ਇਸ ਤੋਂ ਪਹਿਲੇ ਥੋੜ੍ਹਾ ਜਿਹਾ ਮੈਂ ਅਕਸਰ ਤੁਹਾਡੇ ਮੀਟਿੰਗ ਵਿੱਚ ਸਵਾਲ ਮੈਂ ਰਿਪੀਟ ਕਰਦਾ ਹਾਂ ਦੋ ਤਿੰਨ ਚੀਜ਼ਾਂ ਆਹਾਰ ਜਾਂ ਦਵਾਈ ਹੈ ਮੈਂ ਕਿ ਦੇਖੋ ਮਨੋਂ ਅਗਰ ਸਸਤੀ ਦਵਾਈ ਚਾਹੀਦੀ ਕੋਈ ਸਾਨੂੰ ਦੱਸੋ ਉਹ ਤੁਹਾਨੂੰ ਅਸੀਂ ਲੈ ਦੇਵਾਂਗੇ ਪਾਕਿਸਤਾਨ ਵਿੱਚ ਸਭ ਤੋਂ ਜ਼ਿਆਦਾ ਮੁੱਲ ਆ ਜਿਹੜਾ ਨਾ ਦਾਣੇ ਦਾ ਜ਼ਹਿਰ ਤੁਸੀਂ ਤੁਸੀਂ ਵੇਖਿਆ ਹੋਏਗਾ ਕਿ ਮਾਰਕੀਟ ਵਿੱਚ ਦਾਣੇ ਦਾ ਜ਼ਹਿਰ ਦਾ ਰੇਟ ਹੈ ਜਿਹੜਾ ਬਹੁਤ ਜ਼ਿਆਦਾ ਫਰਕ ਹੈ ਅਦੋਂ ਤੇ ਫਰਕ ਨਹੀਂ ਰਿਹਾ ਬਾਕੀ ਦਵਾਈ ਜੋ ਫਰਕ ਹੋ ਰਿਹਾ ਵੇਖਿਆ ਜਿਸ ਤਰ੍ਹਾਂ ਬਾਕੀ 100-200 ਦਾ ਫਰਕ ਹੁੰਦਾ ਹੈ ਲੇਕਿਨ ਦਾਣੇ ਦਾ ਜ਼ਹਿਰ ਤੇ ਰੇਟ ਦੇ ਵਿੱਚ ਅਦੋਂ ਤੇ ਫਰਕ ਹੋ ਜਾਂਦਾ ਹੈ ਉਹਦੀ ਵਜ੍ਹਾ ਕੀ ਹੈ ਅਗਰ ਇਹ 20 ਗ੍ਰਾਮ ਜ਼ਹਿਰ 14 ਕਿਲੋ ਤੱਕ ਆਉਂਦੀ ਹੈ ਤੁਹਾਨੂੰ ਫਿਰ ਪਤਾ ਹੀ ਨਹੀਂ ਚੱਲਦਾ ਮਨੋ ਹੈ ਨਾ ਮਨੋ ਸਸਤੀ ਹੈ ਦੋ ਥੈਲੀ ਪਾ ਦੋ ਦੋ ਥੈਲੀਆਂ ਪਾਓ ਅਸੀਂ ਕਹਿੰਦੇ ਸਾਡੀ ਇੱਕ ਥੈਲੀ ਪਾਓ ਮੁਕਾਬਲੇ ਦੋ ਪਾ ਦੋ ਅਸੀਂ ਪਹਿਲੇ DAP ਇਸਤੇਮਾਲ ਕਰਦੇ ਸੀ ਮੈਂ ਥੱਲੇ ਪਾ ਲਿਆ ਖੇਤ ਦੇ ਉੱਤੇ ਸਵਾਗਾ ਮਾਰ ਦਿੱਤਾ ਲਾ ਲਏ ਮੁੰਜੀ ਲਾ ਲਏ ਉਸ ਤੋਂ ਬਾਅਦ ਚੰਦ ਦਿਨਾਂ ਤੋਂ ਬਾਅਦ ਯਾਨੀ ਕਿ ਮੁੜ DAP ਪਾ ਕੇ ਮੁੜ ਉਸ ਬਾਅਦ ਯੂਰੀਆ ਇਸਤੇਮਾਲ ਕੀਤਾ ਤੁਸੀਂ ਹੁਕਮ ਦਿੱਤਾ ਪਹਿਲੇ ਯੂਰੀਆ ਇਸਤੇਮਾਲ ਕਰੋ ਅੱਛਾ DAP ਕਿੰਨਾ ਦਿਨ ਬਾਅਦ ਪਾਉਣਾ ਚਾਹੀਦਾ
ਦੇਖੋ ਮੈਂ ਹੁਣ ਇਹਦਾ ਅਰਥ ਕੀਤਾ ਸੀ ਕਿ ਡੀਏਪੀ ਦਾ ਇਸਤੇਮਾਲ ਜਾਂ ਥੱਲੇ ਕਰ ਲਓ ਥੱਲੇ ਨਹੀਂ ਕਰ ਸਕਦੇ ਤੇ ਫਿਰ ਇਹਨੂੰ ਛੇਬਲ ਤੋਂ ਬਚਣ ਲਈ ਇਹਨੂੰ 20 ਦਿਨ ਬਾਅਦ ਲੈ ਲਓ 20 ਦਿਨ ਪਹਿਲਾਂ ਯੂਰੀਆ ਪਾ ਲਓ ਮੁੰਜੀ ਕਦੋਂ ਸ਼ੁਰੂ ਕਰਨੀ ਚਾਹੀਦੀ ਹਾੜੇ ਦਾ ਆਰੂ ਪੰਜ ਨੂੰ ਸੱਤ ਨੂੰ ਸ਼ੁਰੂ ਕਰੇ ਕਿਸ ਟਾਈਮ ਤੇ ਸ਼ੁਰੂ ਕਰੇ ਗਰਮੀ ਚ ਦੇਖੋ ਮੁੰਜੀ ਜੀ ਮੈਂ ਤੁਹਾਨੂੰ ਕੋਈ ਡੇਟ ਦੇ ਸਕਦਾ ਜੇ ਮੌਸਮ ਨਾਲ ਨਾ ਲੱਗਦਾ ਅੱਜ ਕਿਸੇ ਹਾੜ ਵਾਲੇ ਛਾਲਾ ਮਰੇ ਤਾਂ ਅਗਰ ਸਭ ਹੋਰ ਹੋ ਰਿਹਾ ਹੁੰਦਾ ਇਹ ਮੌਸਮ ਦੇ ਨਾਲ ਹੈ ਮੌਸਮ ਦੇ ਸਾਥ ਦੇ ਗਿਆ ਤੇ ਹਾੜ ਦੀ ਬਹੁਤ ਕਾਮਯਾਬ ਪੈਂਟ ਪੈਂਟ ਮਾਰ ਸਭ ਮਾਰ ਨਿਕਲ ਗਈ ਸਾਡੇ ਉੱਤੇ ਪੈਂਟ ਕਿਹਨਾਂ ਦੇ 70 ਮਾਰ ਟੱਚ ਕਰਦੀ ਹੈ ਇੱਕ ਸਾਲ ਆਇਆ ਸੀ ਤਾਂ ਹਾੜ ਵਾਲੀ 25 ਮਾਰ 20 ਮਾਰ ਨਿਕਲੀ ਜੀ ਹੈ ਇਸ ਲਈ ਅਗਰ ਅਸੀਂ ਤੁਹਾਡਾ ਮੁਤਾਜ ਹੋ ਕੇ ਚਲੀਏ ਤੇ ਬਹੁਤ ਅੱਗੇ ਤੁਸੀਂ ਤੁਸੀਂ ਕਰਦੇ ਹੋ ਥੋੜ੍ਹਾ ਜਿਹਾ ਡਿਪੈਂਡ ਕਰ ਲਈ ਆ ਲਈ ਅਸੀਂ ਕੋਈ ਸੇਫ ਜਗ੍ਹਾ ਤੇ ਆ ਜਾਂਦੇ ਹਾਂ ਮਹਿਫੂਜ਼ ਜਗ੍ਹਾ ਤੇ ਅਗੇਤੀ ਜਿਹੜੀ ਹੈ ਬਹੁਤ ਜ਼ਿਆਦਾ ਉੱਥੇ ਜਾਂ ਅਸੀਂ ਇੱਥੇ ਖੜੇ ਹੋਵਾਂ ਤੇ ਜ਼ਿਆਦਾ ਚਾਂਸ ਅਸੀਂ ਉੱਥੇ ਖੜੇ ਹਾਂ ਥੋੜ੍ਹੇ ਚਾਂਸ ਅਸੀਂ ਚਲੇ ਹਾਂ ਉਹਨਾਂ ਸਾਰਾ ਥੋੜ੍ਹਾ ਵੀ ਲੇਕਿਨ ਖਤਰਾ ਤਾਂ ਹੈ ਨਾ ਕਿਤੇ ਟਿੱਕੇ ਮਾਰ ਕੇ ਅਗਰ ਬੰਦਾ ਉਹ ਵੀ ਮਾਰ ਨਿਕਲੇ ਉਸ ਹਰਸ਼ੇ ਗਿਆ ਪ੍ਰਕਾਸ਼ ਅਗਰ ਤੁਸੀਂ ਗੱਟੂ ਵਾਲੀ ਪਾਣੀ ਹੈ ਤੇ ਬਜਾਏ ਦਾ ਸਰੀਰੀ ਬੁੱਧ ਕਰਨੇ ਆ ਜ਼ੁਕਾਮ ਦੀ ਦਵਾਈ ਇਹ ਦਵਾਈ ਦਾ ਕੰਮ ਇਹ ਹੈ ਕਿ ਮੌਸਮ ਜਿਸ ਤਰ੍ਹਾਂ ਹੁੰਦੀ ਜ਼ਿਆਦਾ ਗਰਮੀ ਦੀ ਵਜ੍ਹਾ ਤੋਂ ਖਾਸ ਹੋ ਜਾਂਦੀ ਹੈ ਜਾਂ ਮੌਸਮ ਦੀ ਦਬਾਓ ਦੀ ਵਜ੍ਹਾ ਤੋਂ ਸੁੱਕਣ ਲੱਗ ਗਿਆ ਜਾਂ ਗਰਮੀ ਜ਼ਿਆਦਾ ਪੈ ਰਹੀ ਗਰੋਥ ਨਹੀਂ ਕਰ ਰਹੀ ਕੋਈ ਬਿਮਾਰੀ ਆ ਗਈ ਜਾਂ ਉਸ ਵਜ੍ਹਾ ਤੋਂ ਦਬਾਓ ਦਾ ਸ਼ਿਕਾਰ ਹੈ ਜਿਵੇਂ ਬੰਦੇ ਨੂੰ ਟੈਨਸ਼ਨ ਦੀ ਗੋਲੀ ਲਓ ਟੈਨਸ਼ਨ ਦੂਰ ਹੋ ਜਾਂਦੀ ਛੀਲ ਲਾ ਜਾਂਦੀ ਇਹਦਾ ਕੰਮ ਹੋ ਰਿਹਾ ਫਸਲ ਨੂੰ ਦਬਾਓ ਤੋਂ ਘੱਟ ਦੇਣਾ 800 ਰੁਪਏ ਦੀ 2-3 ਏਕੜ ਦੀ ਸਪਰੇਅ ਹੋ ਜਾਂਦੀ ਹੈ ਜੀ ਕਿਉਂਕਿ ਨਵੀਂ ਆਇਆ ਸੀ ਉਹਦਾ ਰਿਜ਼ਲਟ ਦੇਖਿਆ ਤੁਸੀਂ ਵੀ ਦੱਸਿਆ ਨਹੀਂ ਜੀ ਇਹ ਕੰਮ ਦੱਸਿਆ ਤੁਸੀਂ ਕਿਰਪਾ ਕਰੋ ਤੇ ਫਸਲ ਦੇ ਮੁਕਤੀ ਸਟੇਜ ਤੇ ਕਾ ਕੇ ਰੇਖੋ ਤੇ ਪਿਛਲੇ ਸਾਲ ਦਾ ਤਜਰਬਾ ਕੀਤਾ ਹੈ ਪਿਛਲੇ ਸਾਲ ਜਿਹੜੀ ਕਰਨਾਟਕ ਰੱਖਦੇ ਉੱਤੇ ਮੁੰਜੀ ਬੜੀ ਹਾਰਡ ਹੁੰਦੀ ਹੈ ਤੇ ਸੂਰੀ ਟੀਬੀ ਦੀ ਮਰੀਜ਼ ਮਰੋਂ ਉਹਦੇ ਤੇ ਟੋਰਾ ਕੋਈ ਨਹੀਂ ਹੁੰਦਾ ਉਹਦੇ ਵਿੱਚ ਇਹ ਪਲਸ ਫੰਗਸਾਈਡ ਕੋਈ ਵੀ ਨਕਲੀ ਹੋ ਜਾਂ ਐਨੀਵਨ ਕੋਈ ਵੀ ਇਸਤੇਮਾਲ ਕਰ ਲਓ ਤੇ 5-7 ਦਿਨ ਦੇ ਵਿੱਚ ਉਹਦੀ ਗਰੋਥ ਬੜੀ ਤੇਜ਼ੀ ਨਾਲ ਵਧਦੀ ਹੈ ਮੈਂ ਪਿਛਲੇ ਸਾਲ ਆਪ ਤਜਰਬਾ ਕੀਤਾ ਹੈ ਤੇ ਇੱਕ ਤਜਰਬਾ ਮੈਂ ਹੋਰ ਵੀ ਕੀਤਾ ਹੈ ਜਿਸ ਰਕਬੇ ਨੂੰ ਕਿੱਲੇ ਨੂੰ ਮੈਂ ਠੀਕ 50 ਦਿਨ ਤੋਂ ਬਾਅਦ ਪਾ ਦਿੱਤੀ ਆ ਇਹਨਾਂ ਕਾਟੇ ਉਹਦੇ ਉਹ ਤਨੇ ਦੀ ਸੁੰਡੀ ਜਿਹੜੀ ਤੁਸੀਂ ਆਖਿਆ ਵੀ ਅੱਲਾ ਲੋ ਦਾ ਅਸਰ ਨਹੀਂ ਕਰੇਗੀ ਉਹਦੇ ਨੇੜੇ ਵੀ ਨਹੀਂ ਆਈ ਤੇ ਜਿਹੜੀ ਮੈਂ 60 ਦਿਨ ਤੋਂ ਬਾਅਦ ਪਾਈ ਤੇ ਹੁਣ ਜਿਹੜੀ ਆ ਲੈ ਤੇ ਪਾ ਲੈਂਦੇ ਆ ਉਹਦੇ ਵਿੱਚ ਮੈਨੂੰ 3 ਵਾਰੀ ਸਪਰੇ ਕਰਨਾ ਪਿਆ ਯਾਨੀ ਕਿ 50 ਦਿਨ ਤੋਂ ਬਾਅਦ ਫੌਰਨ ਜਿਹੜਾ ਨਾ ਮੈਂ ਰਿਕਮੈਂਡ ਕਰਨ ਦਾ ਵੀ ਜ਼ਰੂਰ ਹੋਣੀ ਚਾਹੀਦੀ ਕਾਰਟ ਤੇ ਨਹੀਂ ਲੇਟ ਕਰਦੀ ਚਾਹੀਦੀ ਯਾਨੀ ਕਿ ਕਹਿ ਰਹੇ ਨੇ 60 ਦਿਨ ਬਾਅਦ ਕਾਰਟ ਤੇ ਕੁਝ ਕੰਮ ਨਹੀਂ ਕੀਤੇ 50 ਦਿਨ ਦੀ ਫਸਲ ਦੇ ਕਾਰਟ ਤੇ ਕੰਮ ਕੀਤਾ ਠੀਕ ਹੈ ਜੀ ਤੇ ਜਿਸ ਤਰ੍ਹਾਂ ਗੱਲ ਕੀਤੀ ਕਿ ਫਸਲ ਕਿਸੇ ਵੀ ਵਜ੍ਹਾ ਤੋਂ ਦਬਾਅ ਹੋਵੇ
ਭਾਵੇਂ ਜ਼ਮੀਨ ਦੇ ਪਲਰਾਟੇ ਪਾਣੀ ਦੀ ਵਜ੍ਹਾ ਤੋਂ ਫਸਲ ਦਬਾਅ ਦਾ ਸ਼ਿਕਾਰ ਹੈ, ਗਰਮੀ ਦੀ ਵਜ੍ਹਾ ਤੋਂ ਦਬਾਅ ਦਾ ਸ਼ਿਕਾਰ ਹੈ, ਕਿਸੇ ਬਿਮਾਰੀ ਦੀ ਵਜ੍ਹਾ ਤੋਂ ਦਬਾਅ ਦਾ ਸ਼ਿਕਾਰ ਹੈ, ਕਿਸੇ ਵੀ ਦਵਾਈ ਨਾਲ ਏਜੰਟ ਨੂੰ ਸ਼ਾਮਿਲ ਕਰ ਲਓਗੇ ਫਸਲ ਦਬਾਅ ਤੋਂ ਜਲਦੀ ਬਾਹਰ ਆ ਜਾਏਗਾ। आखिर में मेरे काश्तकार भाइयों, अगर आपको ये चैनल पसंद है वन वी आर हैदर टीवी, तो सब्सक्राइब करें, क्योंकि आपका प्यार ही इस चैनल को बेहतर से बेहतर बनाता जा रहा है। अब तक के लिए इतना ही, अल्लाह हाफिज़।